सिक्ख्या विच आए निगार अते नशा खिलाफ लड़न दा फैसला। खालसा कॉलेज सुधार दे पुराने विद्यार्थी समाजिक बुराइयां खिलाफ नितरे। श्री गुरु हरगोबिंद खालसा कॉलेज गुरुसर सुधार दे पुराने विद्यार्थियों की सालाना मिलनी मौके पंजाबी मां बोली साहित अते समाज अंदर फैलियां कुरीतियां खिलाफ लड़न का सद्दा दिता गया। इस मौके सुधार कॉलेज के विद्यार्थी रहे उगे लेखक अते पुलिस अफसर गुरप्रीत सिंह तूर, उगे कवि अते चित्रकार स्वरणजीत सवि, उगे चित्रकार डॉक्टर सुरजीत सिंह दोदर उचेचे तौर पर हाजिर हुए। इस मौके वख-वख खेत्रां विच सेवावां निभा रहे कॉलेज के पुराने विद्यार्थियों ने सांझे तौर पर पंजाबी मां बोली पंजाबी साहित के प्रचार अते प्रसार लई एकजुट होण दा सद्दा दिता अते अज फैसले नूं अमली रूप विच अपने अपने खेत्र विच सचचता नाल काम करन दी गल कीती। होर उन्हां की कहा आओ सुनदे हां। गल कर रहे हां मां बोली दे बारे च बोलण लगे हां। मां ने कहा बंदे दियां तिन हुंदियां ने मावां। मां ने कहा बंदे दियां तिन हुंदियां ने मावां, तिन्ने दम दम खैर मलावण देवण सदा दुआवां। फिर कहा मैं थोड़ चिरी मां औद हंडा तुर जावां, जिन्हें मैं तेन पैदा किया मैं औद हंडा के तुर जाना। फिर कहा मैं थोड़ चिरी मां औद हंडा तुर जावां, मां धरती ते मां बोली दियां रहन सदा इशामां। मां धरती सीने संग, मां धरती सीने संग लाल सुनावे तेरियां रावां, महका मेवे रुत्तां खेड़े झोल भरे संग चावां। गल है कि असी इस संस्था दे विच्चों पढ़ के बहुत वधिया अहुदियां दे उत्ते विराजमान है। कोई समा सी कि इस कॉलेज नूं प्रिंसीपल प्रोड्यूसिंग कॉलेज कहा जांदा सी। वी इस कॉलेज तों पढ़ के कॉलेजां दे विच वख-वख थावां दे उत्ते प्रिंसीपल लग रहे ने, पर सानूं माण है कि इस कॉलेज दे विचों पढ़ के जिथे अध्यापक लगदे ने उत्थे प्रिंसीपल भी बनदे ने, उत्थे डिप्टी डीओ भी बनदे ने, उत्थे डीओ भी बने ने, सीओ भी बने ने, डायरैक्टर भी बने ने, डिप्टी डायरैक्टर भी बने ने। कला ये नहीं है कि एजुकेशन डिपार्टमेंट च गए ने, तक केवल पंजाबी भाषा नहीं, ये नाल होर जिन्नियां भी भाषावां ने उहदे नाल संबंधित बहुत सारा लिटरेचर लाइब्रेरी च पिया। ते जदों कॉलेज मैगजीन की गल हुंदी आ, मेरी पेरी की गल हुंदी आ, तां जदों छोटे-छोटे बच्चों नूं टीचर बुला बुला के कहिंदे ने कि एक आर्टिकल लिख दो, एक आर्टिकल तुहाडा मैगजीन च पबलिश होना, तुहानूं एडिटर बनाउणा, उदों शायद बच्चों नूं समझ नहीं आउंदा कि उहदी वैल्यू की है। ਉਹਦੀ ਜਿਉਂਦੀ ਜਾਗਦੀ ਤਸਵੀਰ ਤੁਹਾਡੇ ਸਾਹਮਣੇ ਜਗਜੀਤ ਸਿੰਘ ਲੋਹੜਪੱਤੀ ਨੇ ਕਿ ਇਸੇ ਕਾਲਜ ਦੇ 81-82 ਦੇ ਵਿਦਿਆਰਥੀ ਰਹਿੰਦੇ ਹੋਏ ਮੇਰੀ ਪੀਰੀ ਮੈਗਜ਼ੀਨ ਦੇ ਐਡੀਟਰ ਬਣੇ। ਉਹ ਮੇਰੀ ਪੀਰੀ ਮੈਗਜ਼ੀਨ ਦੇ ਐਡੀਟਰ ਤੋਂ ਇਹੋ ਜਿਹੀ ਚੇਟਕ ਲੱਗੀ ਸਾਹਿਤ ਦੀ, ਬੈਂਕ ਦੇ ਵਿੱਚ ਸਾਰੀ ਉਮਰ ਜੌਬ ਕੀਤੀ, ਅੰਕੜਿਆਂ ਦਾ ਖਿਡਾਰੀ, ਸ਼ਬਦਾਂ ਦਾ ਮਾਹਰ ਬਣ ਗਿਆ। ਤੇ ਤੁਹਾਡੇ ਸਾਹਮਣੇ ਵਾਰਤਕ ਦੇ ਵਿੱਚ ਦੂਸਰੀ ਕਵਿਤਾ ਲੈ ਕੇ ਪੇਸ਼ ਹੋਇਆ ਸਰੋਤਿਆਂ ਦੀ, ਸਾਰੇ ਪਾਠਕਾਂ ਦੀ ਝੋਲੀ ਦੇ ਵਿੱਚ ਜਿਹੜੀ ਦੂਸਰੀ ਕਿਤਾਬ ਆਪਣੀ ਲੈ ਕੇ ਹਾਜ਼ਰ ਹੋਏ ਨੇ। ਵਾਰਤਕ ਸ਼ੈਲੀ ਦੀ ਕਿਤਾਬ ਹੈ। ਮੈਂ ਬਹੁਤ ਜ਼ਿਆਦਾ ਕਿਉਂਕਿ ਮੈਂ ਲਿਟਰੇਚਰ ਦਾ ਵਿਦਿਆਰਥੀ ਨਹੀਂ ਹੈਗਾ, ਲੇਕਿਨ ਕੁਛ ਕਿਤਾਬਾਂ ਨੇ ਜੋ ਤੁਹਾਨੂੰ ਤੁਹਾਡੇ ਸਾਹਮਣੇ ਰੱਖੀਆਂ ਹੋਈਆਂ ਪੜ੍ਹਨ ਲਈ ਬੁਲਾਉਂਦੀਆਂ ਨੇ। ਸਵੀ ਸਾਹਿਬ ਬੈਠੇ ਨੇ, ਸਵਰਜੀਤ ਸਵੀ ਜੀ ਨੇ ਬਹੁਤ ਸੋਹਣੀ ਚੀਜ਼ ਲਿਖੀ ਸੀ ਕਿ ਜਦੋਂ ਤੁਸੀਂ ਕਿਸੇ ਕਿਤਾਬ ਨੂੰ ਜੇ ਪੜ੍ਹਨਾ ਵੀ ਨਹੀਂ ਚਾਹੁੰਦੇ ਉਹਨੂੰ ਖਰੀਦ ਕੇ ਕੋਲੇ ਰੱਖੋ। ਅਸੀਂ ਲਾਈਵ ਵਿੱਚ ਵੀ ਕੋਟੇਸ਼ਨ ਲਗਾਈ ਹੋਈ ਹੈ ਕਿ ਕਿਤਾਬ ਤੁਹਾਨੂੰ ਆਪਣੇ ਆਪ ਬੁਲਾਉਂਦੀ ਹੈ। ਨਾ ਪੜ੍ਹਨੀ ਹੋਵੇ ਕਿਤਾਬ ਨੂੰ ਖਰੀਦੋ, ਖਰੀਦ ਕੇ ਰੱਖੋ, ਬੁਲਾਏਗੀ ਕਿਤਾਬ ਇੱਕ ਦਿਨ ਤੁਹਾਨੂੰ ਆਪਣੇ ਆਪ ਪੜ੍ਹਨ ਲਈ। ਜਿਸ ਦਿਨ ਜਗਜੀਤ ਸਿੰਘ ਜੀ ਮੈਨੂੰ ਇਹ ਕਿਤਾਬ ਦੇ ਕੇ ਗਏ ਤਾਂ ਮੈਂ ਹੈਦਰਾਬਾਦ ਜਾਣਾ ਸੀ। ਮੈਂ ਅਕਸਰ ਮੈਂ ਕਿਹਾ ਚਲੋ ਏਅਰਪੋਰਟ ਜਾਂ ਫਲਾਈਟ 'ਤੇ ਜਿੰਨਾ ਕੁ ਟਾਈਮ ਮਿਲਦਾ ਉਸ ਟਾਈਮ ਕਿਤਾਬ ਦਾ ਮੈਂ ਇੱਕ ਦੋ ਲੇਖ ਪੜ੍ਹਾਂਗਾ ਕਿ ਸ਼ਾਇਦ ਬੁੱਕ ਰਿਲੀਜ਼ ਵਾਲੇ ਦਿਨ ਮੈਨੂੰ ਕੁਛ ਬੋਲਣਾ ਪੈ ਸਕਦਾ। ਪਰ ਜਿੰਨੇ ਵੀ ਇਹਦੇ ਵਿੱਚ ਲੇਖ ਲਿਖੇ ਗਏ ਨੇ ਤੁਸੀਂ ਇਹ ਯਕੀਨ ਮੰਨੋਗੇ ਕਿ ਜਦੋਂ ਤੋਂ ਮੈਂ ਲੇਖ ਸ਼ੁਰੂ ਕਰ ਲਿਆ ਤਾਂ ਮੈਂ ਖਤਮ ਕਰੇ ਬਿਨਾਂ ਕਿਤਾਬ ਬੰਦ ਨਹੀਂ ਕਰ ਪਾਇਆ। ਤੁਸੀਂ ਆਪਣੇ ਆਪ ਇਮੈਜਿਨ ਕਰ ਲਓ ਕਿ ਕਿੰਨੀ ਕੁ ਖਿੱਚ ਇਹਨਾਂ ਨੇ ਆਪਣੀ ਲੇਖਣੀ 'ਚ ਪਾਈ ਹੋਈ ਹੈ। ਸੋ
जो किताब के पहले लेख तो शुरू होंगे उदो एंड तक जाते जाते पंजाब के बड़े मकबूल कवि जिहड़े रहे ने जिहड़े शायर रहे ने उन्हां नाल मिलाउंदे रहिंदे ने जिंदगी दे रंग किस तरह ने उन्हां नाल मिलाउंदे रहिंदे ने चलदे चलदे तुहानूं किन्नी लंबी सैर कराउंदे ने जिंदगी दे अलग अलग पक्खां दी जाण पहचान पहलां किसी टॉपिक नूं शुरू करदे ने इंट्रो दे के फिर हौली हौली कुछ शेयर विच ऐड करदे होए उहनूं काव्यिक भाषा दा रूप दिंदे होए तुहानूं नाल जोड़ी रखदे ने ते एंड दे विच बड़ा खूबसूरत जिहा कंकलूजन कढ के दिंदे ने। सो वाकई जिन्ने वी लेख ने सेध देण वाले ने सानूं ते जिहड़ी गल प्रभजोत सोही जी इत्थों बोल के गए सी कि किताबां दा युग खत्म हो रहा ते मोबाइल दा युग साडे सिर ते भारू हो रहा जे असीं दुबारा लिटरेचर नाल जुड़ना तां सानूं दुबारा किताबां नाल जुड़ना पएगा। सो उहदे वास्ते बहुत वधिया कोशिश है सर तुहाडी। ਜਦੋਂ ਮੈਂ ਕਿਤਾਬ ਦੇ ਵਿੱਚ ਇਸ ਕਾਲਜ ਨੂੰ ਗੁਰੂ ਹਰਗੋਬਿੰਦ ਸਾਹਿਬ ਦੇ ਨਾਮ ਤੇ ਵਰਸਾਈਸ ਪਵਿੱਤਰ ਇੰਸਟੀਟਿਊਸ਼ਨ ਨੂੰ ਸਜਦਾ ਕਰਦਾ ਹਾਂ ਜਿੱਥੇ ਮੈਂ 1981-82 ਦਾ ਵਿਦਿਆਰਥੀ ਸੀ। 40 ਸਾਲ ਪਹਿਲਾਂ ਮੈਂ ਵੀ ਇੱਥੋਂ ਇੱਕ ਵਧੀਆ ਸੁਹਿਰਦ ਆਈਡੀਅਲ ਅਧਿਆਪਕ ਹੋਣ ਦਾ ਸੁਪਨਾ ਸਿਰਜਿਆ ਸੀ। ਕੋਇਨਸੀਡੈਂਸ ਇਹ ਸੀ ਕਿ ਜਿਸ ਦਿਨ ਸਾਡਾ ਲਾਸਟ ਇੱਥੇ ਟੀਚਿੰਗ ਪ੍ਰੈਕਟਿਸ ਦਾ ਦਿਨ ਸੀ, ਸਾਡਾ ਅਖੀਰਲਾ ਦਿਨ ਸੀ ਕਾਲਜ ਦਾ, ਉਸ ਦਿਨ ਮੇਰੀ ਬੈਂਕ ਦੇ ਵਿੱਚ ਸਿਲੈਕਸ਼ਨ ਹੋ ਗਈ, ਬੈਂਕ ਦਾ ਰਿਜ਼ਲਟ ਆ ਗਿਆ ਅਤੇ ਮੈਂ ਬੈਂਕ ਜੁਆਇਨ ਕਰ ਲਿਆ। ਪਰ ਮੈਂ ਅਧਿਆਪਕ ਹੀ ਰਿਹਾ ਸਾਰੀ ਉਮਰ। ਬੈਂਕ ਦੇ ਵਿੱਚ ਥੋੜੀਆਂ ਮੁਸ਼ਕਲਾਂ ਆਈਆਂ ਕਿਉਂਕਿ ਮੈਂ ਸਾਹਿਤ ਦਾ ਸਟੂਡੈਂਟ ਹੋ ਸੈਕਸ਼ਨ ਸੀ ਤੇ 115 ਰੋਲ ਨੰਬਰ ਸੀ ਮੇਰਾ ਗੀਤ ਗਜ਼ਲ ਤੇ ਸਾਇਰੀ ਰਲ ਕੇ ਵਿਸ਼ਾਲ ਬਖਸ਼ ਗਏ ਘੇਰਾ ਇਹੋ ਸ਼ੌਕ ਹਿੱਸੇਦਾਰੀ ਬਣਾ ਗਿਆ ਹਿੱਸੇਦਾਰੇ ਬੁਣਾ ਗਿਆ ਇੱਕ ਖਾਸ ਟਿਕਟ ਦੀ ਚੋਰੀ ਦੇ ਦਿਲ ਕਰਦਾ ਪਰਿਆਉਣਾ ਉਸ ਵਕਤ ਸੰਧੂਰੀ ਦੇ ਦਿਲ ਕਰਦਾ ਪਰਿਆਉਣਾ ਉਸ ਉਮਰ ਸੰਧੂਰੀ ਦੇ ਚਲੋ ਜੀ ਐੱਚ ਜੀ ਖਾਲਸਾ ਕਾਲਜ ਆਫ ਐਜੂਕੇਸ਼ਨ ਗੁਰਸਰ ਸੁਧਾਰ ਦੇ ਵਿਹੜੇ ਅੱਜ ਖੁਸ਼ੀਆਂ ਦਾ ਪਲ ਸੀ ਕਿਉਂਕਿ ਸਾਡੇ ਪੁਰਾਣੇ ਸਾਲਾਂ ਦੇ ਵਿਦਿਆਰਥੀ 2023 ਦੀ ਅਲੂਮਨਾਈ ਮੀਟ ਦੇ ਵਿੱਚ ਪਹੁੰਚੇ ਸੀ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਨਵੰਬਰ ਮਹੀਨੇ ਦੇ ਦੂਸਰੇ ਸ਼ਨੀਵਾਰ ਅਸੀਂ ਇਹਨੂੰ ਔਰਗਨਾਈਜ਼ ਕਰਦੇ ਹਾਂ। ਸੋ ਅੱਜ ਦੀ ਜੋ ਅਲੂਮਨਾਈ ਮੀਟ ਸੀ ਉਹ 'ਚ ਬੜੇ ਪੁਰਾਣੇ ਸਾਲਾਂ ਦੇ ਵਿਦਿਆਰਥੀ ਪਹੁੰਚੇ ਅਤੇ ਸਾਰਿਆਂ ਨੇ ਇਸ ਇਕੱਤਰਤਾ ਦੇ ਵਿੱਚ ਇੱਕ ਫੈਸਲਾ ਲਿਆ ਕਿ ਅਸੀਂ ਪੰਜਾਬੀ ਭਾਸ਼ਾ ਦੇ ਜਿਹੜੀ ਉਹਨੂੰ ਪ੍ਰਫੁੱਲਿਤ ਕਰਨ ਲਈ ਉਹਦੇ ਵਿਕਾਸ ਲਈ ਬਹੁਤ ਯਤਨਸ਼ੀਲ ਹੋਵਾਂਗੇ, ਅੱਗੇ ਵਾਸਤੇ ਹੋਰ ਕਾਰਜ ਕਰਾਂਗੇ। ਸੋ ਅੱਜ ਦੇ ਦਿਨ ਜਿਹੜੀ ਇੱਕ ਖਾਸ ਗੱਲ ਹੋਈ ਕਿ ਪੰਜਾਬੀ ਭਾਸ਼ਾ ਦੇ ਪ੍ਰਸਾਰ ਵਾਸਤੇ ਸਾਡੇ ਇੱਕ ਕਾਲਜ ਦੇ ਜਿਹੜੇ ਅਲੂਮਨਾਈ ਨੇ ਸਰਦਾਰ ਜਸਵੀਰ ਸਿੰਘ ਲੋਟਵੱਡੀ ਉਹਨਾਂ ਦੀ ਬੁੱਕ ਵੀ ਰਿਲੀਜ਼ ਹੋਈ ਹੈ ਅਤੇ ਬਾਕੀ ਵੀ ਵਿਚਾਰਾਂ ਹੋਈਆਂ ਨੇ, ਬੈਠ ਕੇ ਸਿਰ ਜੋੜ ਕੇ ਨਿੱਠ ਕੇ ਵਿਚਾਰਾਂ ਹੋਈਆਂ ਨੇ ਕਿ ਕਿਵੇਂ ਪੰਜਾਬੀ ਭਾਸ਼ਾ ਨੂੰ ਹੋਰ ਪ੍ਰਫੁੱਲਿਤ ਕੀਤਾ ਜਾਵੇ, ਕਿਵੇਂ ਪੰਜ ਆਬਾਂ ਦੀ ਇਸ ਧਰਤੀ ਦੇ ਉੱਤੇ ਪੰਜਾਬੀ ਭਾਸ਼ਾ ਸਿਰ ਦਾ ਤਾਜ ਬਣ ਕੇ ਰਹਿ ਸਕੇ। ਸੋ ਸਾਨੂੰ ਉਮੀਦ ਆ ਕਿ ਅੱਜ ਦੇ ਜਿਹੜੇ ਨਿਰਣੇ ਨੇ, ਅੱਜ ਦਾ ਜਿਹੜਾ ਫੈਸਲੇ ਨੇ, ਉਹਨਾਂ ਨੂੰ ਇਹ ਸਾਰੇ ਅਲੂਮਨਾਈ ਪੰਜਾਬ ਦੇ ਵੱਖ ਵੱਖ ਖੇਤਰਾਂ 'ਚ, ਭਾਰਤ ਦੇ ਵੱਖ ਵੱਖ ਖੇਤਰਾਂ ਅਤੇ ਵਿਦੇਸ਼ਾਂ ਦੇ ਵਿੱਚ ਵੀ ਇਹ ਮੈਸੇਜ ਨੂੰ ਲੈ ਕੇ ਜਾਣਗੇ ਅਤੇ ਸਾਡੀ ਪੰਜਾਬੀ ਮਾਂ ਬੋਲੀ ਨੂੰ ਇਸੇ ਤਰੀਕੇ ਨਾਲ ਅੱਗੇ ਵਧਾਉਂਦੇ ਰਹਿਣਗੇ। ਸਾਨੂੰ ਉਮੀਦ ਆ ਕਿ ਸਾਡੇ ਅਲੂਮਨਾਈ ਇਸ ਲੜੀ ਨੂੰ, ਇਸ ਪੰਜਾਬੀ ਨੂੰ ਪ੍ਰਫੁੱਲਿਤ ਕਰਨ ਦੇ ਜੋ ਸਾਡਾ ਕੋਸ਼ਿਸ਼ ਹੈ ਉਹਦੇ ਵਿੱਚ ਸਾਡੇ ਨਾਲ ਹਮੇਸ਼ਾ ਖੜ੍ਹੇ ਰਹਿਣਗੇ। ਨਸ਼ੇ ਵੱਲ ਝੁਕਾ ਹੋਣਾ, ਯੂਥ ਦਾ ਡਾਇਰੈਕਸ਼ਨ ਲੈਸ ਹੋਣਾ, ਐਜੂਕੇਸ਼ਨ ਸਿਸਟਮ ਦਾ ਕੋਲੈਪਸ ਕਰਨਾ ਜਿਹਦੇ ਨਾਲ ਕਿਸੇ ਬੱਚੇ ਨੂੰ ਕੋਈ ਅਗਲਾ ਕੋਈ ਸੁਪਨਾ ਨਹੀਂ ਦਿੰਦਾ, ਜੇ ਉਹ ਪੜ੍ਹ ਵੀ ਰਿਹਾ ਤਾਂ ਪੜ੍ਹਨ ਤੋਂ ਬਾਅਦ ਕੀ ਕਰਨਾ। ਸਾਡੇ ਕਾਲਜ ਜਿਹੜੇ ਨੇ ਉੱਜੜ ਗਏ ਨੇ ਆਲਮੋਸਟ, ਜਿਸ ਕਾਲਜ ਦੇ ਵਿੱਚ 5000 ਬੱਚਾ ਹੁੰਦਾ ਸੀ ਅੱਜ 500-700 ਬੱਚਾ ਉੱਥੇ। ਤੋ ਇਹ ਸਾਰੀਆਂ ਸਥਿਤੀਆਂ ਦੇ ਬਾਰੇ ਸਾਨੂੰ ਰਲ ਕੇ ਗੱਲ ਕਰਨੀ ਚਾਹੀਦੀ ਅਤੇ ਸੋਚਣਾ ਚਾਹੀਦਾ ਵੀ ਕਿਉਂ ਆ, ਕਿਸ ਤਰ੍ਹਾਂ ਇਹਦੇ ਮਸਲੇ ਦੇ ਹੱਲ ਹੋ ਸਕਦੇ ਆ। ਅਤੇ ਪੰਜਾਬ ਦਾ ਤਾਂ ਕਿਸੇ ਪੱਖ 'ਤੇ ਤੁਸੀਂ ਨਜ਼ਰ ਮਾਰੋ ਉੱਥੇ ਹੀ ਪ੍ਰੋਬਲਮ ਆ, ਪਾਣੀ ਦੀ ਪ੍ਰੋਬਲਮ ਆ, ਆਬੋ ਹਵਾ ਦੀ ਪ੍ਰੋਬਲਮ ਆ, ਐਜੂਕੇਸ਼ਨ ਦੀ ਪ੍ਰੋਬਲਮ ਆ, ਯੂਥ ਦੀ ਪ੍ਰੋਬਲਮ ਆ, ਨਸ਼ਿਆਂ ਦੀ ਪ੍ਰੋਬਲਮ, ਲੋਟ ਆਫ ਥਿੰਗਸ। ਸਾਰੀਆਂ ਗੱਲਾਂ 'ਤੇ ਬੈਠ ਕੇ ਗੱਲਾਂ ਕਰਨੀਆਂ ਚਾਹੀਦੀਆਂ ਨੇ। ਅਤੇ ਸਭ ਤੋਂ ਵੱਡੀ ਗੱਲ ਆ ਕਿ ਗੌਰਮੈਂਟ ਨੂੰ
अपनी विल पावर इन्हां इशूज ते जगाउणी चाहीदी है, जागृत करनी चाहीदी है, तां कि इन्हां चीज़ां दा कोई सार्थक हल हो सके। विकास मठाड़ू की विशेष रिपोर्ट।